ਇੰਟਰਨੈਟ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਦੇ ਹਾਲਾਤ ਅਮਨਦੀਪ ਲੱਕੀ ਦੇ ਨਾਲ। ਜੀ ਹਾਂ, ਇਹ ਇੱਕ ਨਵਾਂ ਪ੍ਰੋਗਰਾਮ ਹੈਗਾ ਜਿਹੜਾ ਕਿ ਹੁਣ ਅਸੀਂ ਲੈ ਕੇ ਆਏ ਹਾਂ ਅਮਨਦੀਪ ਲੱਕੀ ਜੀ ਹੋਣਾ ਨਾਲ। ਤੇ ਅਮਨਦੀਪ ਲੱਕੀ ਹੋਣੀ ਤੁਹਾਨੂੰ ਪਹਿਲੇ ਦੱਸ ਦਈਏ, ਇੱਕ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਜਰਨਲਿਜ਼ਮ ਦੇ ਵਿੱਚ ਤਕਰੀਬਨ ਆਪਣੇ 20 ਸਾਲ ਇਹਦੇ ਵਿੱਚ ਦਿੱਤੇ ਨੇ। ਤੇ 20 ਸਾਲ ਇੱਕ ਲਾਈਫ ਟਾਈਮ ਹੁੰਦਾ, ਤੇ ਜਿਸ ਬੰਦੇ ਨੇ ਕਿਸੇ ਵੀ ਕੰਮ ਦੇ ਵਿੱਚ 20 ਸਾਲ ਦਿੱਤੇ ਹੋਣ ਤੇ ਉਹ ਸਮਝ ਲਓ ਕਿ ਉਸਨੇ ਆਪਣੀ ਪੂਰੀ ਲਾਈਫ ਉਸ ਕੰਮ ਨੂੰ ਦੇ ਦਿੱਤੀ ਹੈ। ਤੇ ਇਹਨਾਂ ਨੇ ਬਖੂਬੀ ਇਸ ਜਰਨਲਿਜ਼ਮ ਨੂੰ 20 ਸਾਲ ਦਿੱਤੇ ਨੇ। ਤੇ ਪੰਜਾਬ ਦੇ ਉਹ ਲੋਕਤੰਤਰ ਹੋਵੇ, ਰਾਜਤੰਤਰ ਹੋਵੇ ਜਾਂ ਉਦਯੋਗਤੰਤਰ ਹੋਵੇ, ਹਰ ਇੱਕ ਦੀ ਖਬਰ ਦੇ ਉੱਤੇ ਇਹ ਆਪਣੀ ਚੰਗੀ ਬਖੂਬੀ ਨਜ਼ਰ ਰੱਖਦੇ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਆਸਟ੍ਰੇਲੀਆ ਵਾਸੀਆਂ ਲਈ, ਕੈਨੇਡਾ ਵਾਸੀਆਂ ਲਈ ਤੇ ਅਮਰੀਕਾ ਵਾਸੀਆਂ ਲਈ ਇਹ ਹੁਣ ਨਵਾਂ ਇੱਕ ਪ੍ਰੋਗਰਾਮ ਲੈ ਕੇ ਆਏ ਨੇ ਜੋ ਕਿ ਇਹਨਾਂ ਨੂੰ ਹੀ ਡੈਡੀਕੇਟ ਹੈਗਾ, ਇਹਨਾਂ ਦੇ 20 ਸਾਲਾਂ ਦੇ ਉੱਤੇ, ਕਿ ਜਿਸ ਦਾ ਨਾਮ ਵੀ ਇਹਨਾਂ ਦੇ ਨਾਮ 'ਤੇ ਹੀ ਰੱਖਿਆ ਗਿਆ, ਪੰਜਾਬ ਦੇ ਹਾਲਾਤ ਅਮਨਦੀਪ ਲੱਕੀ ਦੇ ਨਾਲ। ਅਮਨਦੀਪ ਲੱਕੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਤੇ ਸਾਨੂੰ ਹੁਣ ਥੋੜਾ ਜਿਹਾ ਤੁਸੀਂ ਇਹਦੇ ਵਿੱਚ ਚਾਨਣਾ ਪਾਓ ਕਿ ਪੰਜਾਬ ਦੇ ਹੁਣ ਹਾਲਾਤ ਕੀ ਹਨ। ਜੇਕਰ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਦੇਖਿਆ ਜਾਵੇ ਤੇ ਇੱਕ ਉਹ ਮੁੱਦਾ ਬਰਗਾੜੀ ਦਾ ਜਿਹਦੇ ਉੱਤੇ ਸਰਕਾਰਾਂ ਬਣਦੀਆਂ ਹਨ। ਬਿਲਕੁਲ, ਮੈਂ ਦੱਸਣਾ ਚਾਹੂੰਗਾ ਰਮੇਸ਼ ਜੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਜਿਹੜਾ ਹੈਗਾ ਪੂਰਾ ਭਖਿਆ ਹੋਇਆ ਇਸ ਟਾਈਮ, ਜੇਕਰ ਪੰਜਾਬ ਦੀ ਸਿਆਸਤ ਦੇ ਵਿੱਚ ਗੱਲ ਕਰੀਏ। ਔਰ ਪਿਛਲੀ ਜਦੋਂ ਇਲੈਕਸ਼ਨ ਸੀਗੀ ਉਦੋਂ ਵੀ ਇਹ ਮੁੱਦਾ ਜਿਹੜਾ ਭਖਿਆ ਹੋਇਆ ਸੀਗਾ। ਮੈਂ ਵਿਸਤਾਰ ਪੂਰਵਕ ਦੱਸਣਾ ਚਾਹੂੰਗਾ ਤੁਹਾਨੂੰ ਕਿ 1 ਜੂਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਸੋਰੀ ਸਰੂਪ ਹੈਗਾ ਜਿਹੜਾ ਉਹ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਬਰਗਾੜੀ ਦੇ ਕੋਲੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਹੈਗਾ, ਉੱਥੋਂ ਚੋਰੀ ਹੋਇਆ ਸੀਗਾ। 24 ਸਤੰਬਰ ਨੂੰ ਗੁਰਦੁਆਰਾ ਬੁਰਜ ਜਵਾਹਰ ਸਿੰਘ ਵਾਲਾ ਤੇ ਪਿੰਡ ਬਰਗਾੜੀ ਇੱਥੇ ਵਿਖੇ ਪੋਸਟਰ ਲਗਾ ਦਿੱਤੇ ਗਏ ਸੀਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਹੋਰ ਸਿੱਖ ਪ੍ਰਚਾਰਕਾਂ ਖਿਲਾਫ ਭੱਦੀ ਸ਼ਬਦਾਵਲੀ ਦੇ ਜਿਹੜੇ ਪੋਸਟਰ ਲਗਾ ਦਿੱਤੇ ਗਏ ਸੀਗੇ। ਔਰ ਉਸ ਤੋਂ ਬਾਅਦ ਬਰਗਾੜੀ ਦੀ ਜੇਕਰ ਗੱਲ ਕਰੀਏ ਤਾਂ 10 ਲੱਖ ਦਾ ਇਨਾਮ ਵੀ ਰੱਖ ਦਿੱਤਾ ਗਿਆ ਸੀਗਾ ਉੱਥੇ ਜਿਹੜੇ ਪੋਸਟਰ ਜਿਨ੍ਹਾਂ ਨੇ ਲਗਾਏ ਸੀਗੇ। ਔਰ 12 ਅਕਤੂਬਰ ਦੀ ਸਵੇਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਜਿਹੜੇ ਜਿਹੜਾ ਸਰੂਪ ਚੋਰੀ ਹੋਇਆ ਸੀ 1 ਜੂਨ ਨੂੰ, ਉਹਦੀ 12 ਅਕਤੂਬਰ ਨੂੰ ਜਿਹੜੀ ਉਹਦੀ ਬੇਅਦਬੀ ਕੀਤੀ ਗਈ। ਜਿਹੜੇ ਉਹਦੇ ਅੰਗ ਸੀਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਪਾੜ ਕੇ ਬਰਗਾੜੀ ਦੇ ਇੱਕ ਬਿਲਕੁਲ ਵਿਚਕਾਰ ਇੱਕ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ ਦੇ ਬਾਹਰ ਵੀ ਖਿਲਾਰੇ ਗਏ ਔਰ ਕੋਲੇ ਉਰੇ ਜੋ ਰੂੜੀਆਂ ਲੱਗੀਆਂ ਹੋਈਆਂ ਉਹਨਾਂ ਤੇ ਵੀ ਖਿਲਾਰ ਦਿੱਤੇ ਗਏ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੀਗੇ। ਔਰ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਵੀ ਖਿਲਾਰੇ ਗਏ ਉਹ। 12 ਅਕਤੂਬਰ ਨੂੰ ਹੀ ਸਿੱਖ ਸੰਗਤ ਵੱਲੋਂ ਕੋਟਪੁਰਾ ਵੱਲ ਕੂਚ ਕਰ ਦਿੱਤਾ ਗਿਆ। ਸਿੱਖ ਸੰਗਤਾਂ ਦੇ ਵਿੱਚ ਰੋਸ ਜਦੋਂ ਪਾਇਆ ਗਿਆ ਇਸ ਜਿਹੜਾ ਘਟਨਾਕ੍ਰਮ ਹੋਇਆ, ਔਰ 12 ਅਕਤੂਬਰ ਨੂੰ ਸੰਗਤ ਨੇ ਇਕੱਠਿਆਂ ਹੋ ਕੇ ਕੋਟਪੁਰਾ ਇੱਕ ਬੱਤੀਆਂ ਵਾਲਾ ਚੌਂਕ ਹੈ, ਲਾਈਟਾਂ ਵਾਲਾ ਚੌਂਕ ਹੈ ਜਿਹਨੂੰ ਆਪਾਂ ਚੁਰਸਤਾ ਕਹਿੰਦੇ ਹੈਗੇ ਹਾਂ, ਉਸ ਚੁਰਸਤੇ ਦੇ ਵਿੱਚੋਂ ਫਰੀਦਕੋਟ ਅੰਮ੍ਰਿਤਸਰ ਨੂੰ ਰੋਡ ਨਿਕਲਦੀ ਸੀ, ਉਸ ਚੁਰਸਤੇ ਦੇ ਵਿੱਚੋਂ ਬਠਿੰਡਾ ਨੂੰ ਰੋਡ ਜਾਂਦੀ ਸੀ, ਉਸ ਚੁਰਸਤੇ ਦੇ ਵਿੱਚੋਂ ਮੋਗਾ ਨੂੰ ਰੋਡ ਜਾਂਦੀ ਸੀ, ਉਸ ਚੁਰਸਤੇ ਦੇ ਵਿੱਚੋਂ ਮੁਕਤਸਰ ਨੂੰ ਜਿਹੜਾ ਰੋਡ ਜਾਂਦਾ ਸੀ ਉਹ ਚੁਰਸਤਾ ਸੀ, ਬਹੁਤ ਮੇਨ ਚੁਰਸਤਾ ਸੀਗਾ, ਉਹਨੂੰ ਘੇਰ ਲਿਆ ਪ੍ਰੋਪਰ ਤਰੀਕੇ ਨਾਲ ਸਿੱਖ ਸੰਗਤ ਨੇ ਰੋਸ ਵਜੋਂ ਘੇਰ ਲਿਆ ਸੀਗਾ, ਧਰਨਾ ਲੱਗ ਗਿਆ ਸੀਗਾ। ਔਰ 12 ਅਕਤੂਬਰ ਨੂੰ ਪੁਲਿਸ ਧਰਨੇ ਤੇ ਬੈਠੇ ਆਗੂਆਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਵੀ ਕੀਤੀਆਂ ਉਹਨਾਂ ਨੇ, ਜਿਹੜੇ ਧਰਨੇ ਤੇ ਬੈਠ ਗਏ ਸੀਗੇ ਉਹਨਾਂ ਚੋਂ ਕਈਆਂ ਆਗੂਆਂ ਦੀਆਂ ਗ੍ਰਿਫਤਾਰੀਆਂ ਵੀ 12 ਅਕਤੂਬਰ ਨੂੰ ਕੀਤੀਆਂ। 14 ਅਕਤੂਬਰ ਦੀ ਸਵੇਰ ਨੂੰ ਕੋਟਪੁਰਾ ਚੌਂਕ ਦੇ ਵਿੱਚ ਪੁਲਿਸ ਨੇ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਹੈਗੀਆਂ ਉਹਦੇ ਨਾਲ ਜਿਹੜਾ ਧਰਨਾਕਾਰੀ ਸੀਗੇ ਉਹਨਾਂ ਨੂੰ ਨਖੇੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਧਰਨਾਕਾਰੀ ਵੀ ਸਟਰੋਂਗ ਲੱਗੇ ਔਰ ਉਧਰਲੇ ਪਾਸੇ ਜਿਹੜੀ ਸਿੱਖ ਸੰਗਤ ਸੀਗੀ ਔਰ ਪੰਜਾਬ ਪੁਲਿਸ ਦੇ ਵਿੱਚ ਤਕਰਾਰਬਾਜ਼ੀ ਵੀ ਹੋਈ ਤਾਂ ਉਸ ਤਕਰਾਰਬਾਜ਼ੀ ਦੇ ਚੱਲਦਿਆਂ ਉੱਥੇ ਗੋਲੀ ਵੀ ਚੱਲੀ, ਫਾਇਰ ਵੀ ਹੋਏ ਔਰ ਬਹੁਤ ਜ਼ਿਆਦਾ ਲਾਠੀਚਾਰਜ ਵੀ ਕੀਤਾ ਗਿਆ, ਜਿਸ ਦੇ ਰੋਸ ਵਜੋਂ ਉਸ ਤੋਂ ਬਾਅਦ ਜਿਹੜਾ ਉਸੇ ਦਿਨ ਹੀ ਜਿਹੜੀ ਬਹਿਬਲ ਦੀ ਸੰਗਤ ਸੀ ਜਾਂ ਜਿਹੜੇ ਉਸ ਨੇੜੇ ਤੇੜੇ ਦੇ ਪਿੰਡਾਂ ਦੇ ਸਰਾਵਾਂ ਦੀ ਸੰਗਤ ਸੀਗੀ ਉਹ ਸੰਗਤ ਇਕੱਠਿਆਂ ਹੋ ਕੇ ਉਦੋਂ ਇਹ ਮੇਨ ਜਿਹੜਾ ਨੈਸ਼ਨਲ ਹਾਈਵੇ ਬਣਿਆ ਹੈਗਾ ਹੁਣ ਚੁਰਸਤੇ ਵਾਲਾ ਜਿਹੜਾ ਮੇਨ ਬਣ ਗਿਆ ਹੈਗਾ, ਉਦੋਂ ਪੁਰਾਣਾ ਹੁੰਦਾ ਸੀ ਹਾਈਵੇ, ਉਸ ਹਾਈਵੇ ਤੇ ਆ ਕੇ ਉਹਨਾਂ ਨੇ ਸੰਗਤ ਨੇ ਉਸ ਹਾਈਵੇ ਨੂੰ ਜਾਮ ਕਰਤਾ ਉਸੇ ਦਿਨ ਦੀ ਗੱਲ ਕਰ ਰਿਹਾ ਮੈਂ ਜਿਸ ਦਿਨ ਦੀ ਕੋਟਪੁਰਾ ਚੌਂਕ ਦੇ ਵਿੱਚ ਹੋਇਆ ਹੈਗਾ ਸਾਰਾ। ਤਾਂ ਜਦੋਂ ਉਹਨਾਂ ਨੇ ਜਾਮ ਕੀਤਾ ਤਾਂ ਉੱਥੋਂ ਨੈਚੁਰਲ ਤੌਰ ਤੇ ਪੁਲਿਸ ਨੇ ਪਹੁੰਚਣਾ ਸੀਗਾ, ਪੁਲਿਸ ਨਾਲ ਉੱਥੇ ਜਿਹੜੀ ਸਿੱਖ ਸੰਗਤ ਬੈਠੀ ਸੀ ਉਹਨਾਂ ਦੇ ਨਾਲ ਮੁੱਠਭੇੜ ਵੀ ਹੋਈ, ਉਹਨਾਂ ਦੀ ਲਾਠੀਚਾਰਜ ਵੀ ਕਰਨਾ ਪਿਆ, ਲੇਕਿਨ ਉਸ ਲਾਠੀਚਾਰਜ ਕਰਨ ਦੇ ਦੌਰਾਨ ਮੱਧਭਾਗੀ ਖਬਰ ਇਹ ਹੋਈ ਕਿ ਪੁਲਿਸ ਤੇ ਜਦੋਂ ਉਸ ਧਰਨਾਕਾਰੀਆਂ ਦੇ ਵਿਚਕਾਰ ਜਦੋਂ ਮੁੱਠਭੇੜ ਹੋਈ ਤਾਂ ਉੱਥੇ ਪੁਲਿਸ ਦੀ ਫਾਇਰਿੰਗ ਦੇ ਨਾਲ 2 ਸਿੱਖ ਨੌਜਵਾਨਾਂ ਦੀ ਮੌਤ ਹੋ ਗਈ, ਮੌਕੇ ਤੇ ਉਹਨਾਂ ਦੇ ਫਾਇਰ ਲੱਗੇ ਮੌਤ ਹੋ ਗਈ। ਔਰ ਉਸ ਜਿਹੜੇ 2 ਸਿੱਖ ਨੌਜਵਾਨ ਹੈ, ਇੱਕ ਬਹਿਬਲ ਨਾਲ ਸੰਬੰਧਿਤ ਸੀਗਾ, ਇੱਕ ਸਰਾਵਾਂ ਪਿੰਡ ਨਾਲ ਸੰਬੰਧਿਤ ਸੀਗਾ,
तो इस तो बाद जिहड़ी जिहड़ा हैगा इह सारा जिहड़ा घटनाक्रम वधदा गया और उस तो बाद जिहड़े एलीगेशन लगदे गए भी उहने कराया उस पार्टियां ते उस पार्टियां ते उस तो बाद हुण मैं ताज़ा इहदी स्थिति जिहड़ी दसण जा रहा हैगा कि उस वेले दे जिहड़े घटनाक्रम नूं लै के एक पंजाब सरकार उस वेले दी सरकार अकाली भाजपा सरकार उन्होंने एक सिट गठन करती सी। सिट किहदे जिहड़ी रहनुमाई हेठ गठन कीती रणबीर सिंह खट्टड़ा डी आई जी की रहनुमाई हेठ एक सिट गठन करती स्पैशल इनवैसटीगेशन टीम तो उन्हें इनवैसटीगेशन करनी जो शुरू की तो उस वेले भी उस सिट ने कुछ व्यक्तियों नू जिहड़ा ये सारा घटनाक्रम है ये डेरा प्रेमियों के नाल जुड़िया वा उन्होंने लभ्या क्ल्यू लभ्या और उस तो बाद जदों ये सारी सिट ने जो जिहड़ा परचोल किया तो वह जो बंदे अरैसट किए डेरा प्रेमी अरैसट किए उन्होंने जेल के डकिया भी गया और उस तो बाद जी डेरे का जो मेन कमेटी का एक मैंबर सीगा महेंद्रपाल बिट्टू जो कि कोटपुरी नाल संबंधित सीगा और उस व्यक्ति जो जेल के बंद सीगा नाभा जेल के बंद सीगा तो उत्थे उस व्यक्ति का जिहड़ा मर्डर हो गया अंदर मर्डर होने तो बाद फिर यह मामला भखिया उस तो बाद सरकारां चेंज हुई सरकारां चेंज होने तो बाद जिहड़ी हुण दी लेटैसट मैं तुहानूं खबर देनी चाहूंगा कि हुण सिट है जिहड़ी रणबीर सिंह खट्टड़ा की सिट हैगी है इन्होंने आपकी एक्टिविटी फिर तेज कर दिती और जिहड़े वह प्रेमी सीगे जदों गिरफ्तार किए सी वह अपनी जमानत के उत्ते बाहर आए हुए सीगे और दूसरे पासे जेकर गल करिए तो कुंवर विजय प्रताप आई जी पंजाब पुलिस के जिहड़े हैगे आ उन्हां दी सिट वक्री तैयार की गई उन्हां दी सिट जिहड़ी तैयार की गई वह इस सरकार ने आके सिट तैयार की है जिहड़ी हुण मौजूदा पंजाब दे विच कैप्टन अमरिंदर सिंह दी सरकार है तो इस सिट ने भी जिहड़ा अपना काम जिहड़ा हैगा कुंवर विजय प्रताप दी सिट ने भी जिहड़ा शुरू किया और फड़ो फड़ाई का जिहड़ा सिलसिला लगातार जारी किया पहला जिहड़ी गिरफ्तारी की गई वह उन्हां दी परमराज सिंह उमरा नंगल जो आई जी सीगे और उस वेले उत्थे मौजूद सीगे कोटकपुरा गोलीकांड दे विच सारे घटनाक्रम उन्हां दे जिहड़ा उत्थे उन्हां दी मौजूदगी दे विच होया उन्हां दी पहलां गिरफ्तारी होई और उस तो बाद जिहड़े मोगा दे साबका SSP आ फरीदकोट दे भी साबका SSP आ चरणजीत शर्मा वह उन्हां दी गिरफ्तारी होई और उस तो बाद जिहड़ियां गिरफ्तारियां दा सिलसिला लगातार जारी रहा और उस तो बाद जिहड़े सुहेल बराड़ जिहड़े कि एडवोकेट एक वधिया परिवार है फरीदकोट का उन्हां नाल संबंधित हैगी है उन्हां दी गिरफ्तारी होई और उस तो बाद पंकज बांसल जो पंकज मोटर दे मालक सीगे उस वेले दे उन्हां दी गिरफ्तारी होई तां उस तो बाद हुण जिहड़ा लेटेस्ट जिहड़ी गल होई हैगी है कि रणबीर सिंह खट्टड़ा दी उस वेले दी सिट ने उदों दा ही काम करना शुरू किया होया और उहनूं फिर उन्होंने इनवैसटीगेशन दे दौरान पिछले कुछ दिन पहलां ही 7 डेरा प्रेमियों नूं उन्होंने तड़कसार गिरफ्तार कर लिया गिरफ्तार करके जो उन्होंने पुछगिछ की गई तो उन्होंने कोर्ट के पेश किया जो कोर्ट के पेश करने तो बाद अदालत के जी उन्होंने दो व्यक्ति से उन्होंने अपनी उन्होंने वकील ने पेश होकर उन्होंने जमानत की गल आखी कि इन्होंने को बेल पहला ऑलरेडी है तो जमान मानयोग अदालत ने उन्होंने उत्थे मौके पर बरी छड़ दिता छड़न तो बाद पांच व्यक्तियों फिर उन्होंने उस सिट ने रणबीर सिंह खट्टड़ा की सिट ने पुलिस रिमांड से लिया पुलिस रिमांड से लियान तो बाद जदों फिर उस सिट ने जिहड़ा रणबीर सिंह खट्टड़े सिट ने 7 व्यक्ति गिरफ्तार किए सी 7 दे विचों जिहड़े 2 अदालत ने छड्डे उन्हां नूं नोट्स दे के वी तुसीं फिर इह जिहड़ी इनवैसटीगेशन है जॉइन करो तां 7 व्यक्तियों नूं मौके ते लिजाया गया किथे लिजाया गया पहला स्थान जिहड़ा जवाहर सिंह बुरज जवाहर सिंह वाला जिथों श्री गुरु ग्रंथ साहिब जी दी जिहड़ा सरूप हैगा चोरी हुंदा हैगा उत्थे निशानदेही कराई जांदी है और दूसरा स्थान किहड़ा डेरा का जिहड़ा कोटपुरे डेरा जिहड़ा हैगा सच्चा सौदा का डेरा उत्थे उन्होंने लिजाया गया क्योंकि सरूप उन्होंने एक दिन जिहड़ी उन्होंने इनवैसटीगेशन दे विच गल आई है जिहड़ी आखी है जिहड़ी रणबीर सिंह खट्टड़ा ने वह सरूप एक दिन उन्होंने डेरे दे विच भी रखिया सीगा उत्थे लिजाया गया उन्होंने निशानदेही करके पुछगिछ की गई और उस तो बाद अदालत दे विच पेश किया गया अदालत ने उन्होंने जिहड़ा हैगा उस तो बाद जुडिशल रिमांड के उत्ते भेज दिता गया हुण कल की जिहड़ी घटना हैगी है कि CBI है जिहड़ी CBI की मैं गल कर लग्या जिहड़ी लेटेस्ट गल सामने आई हैगी है कि CBI ने मानयोग अदालत दे विच अपना जिहड़ा पक्ष रख्या हैगा कि जदों तक असी जिहड़ी क्लोजर रिपोर्ट हैगी है वह हजे असी नहीं मतलब दित्ती हैगी ते इह जिहड़ी सिट हैगी है पंजाब सरकार की जिहड़ी सिट हैगी है ये इनवैसटीगेशन नहीं कर सकदी और इस गल नूं लैके बड़ा भंबल भूसा पिया होया कि जिहड़ियां 2 सिट इस टाइम काम कर रही हैं CBI पहला काम कर रही थी 2 सिट पंजाब दे विच काम कर रही है कुंवर विजय प्रताप IG दी रहनमाई हेठ काम कर रही है एक रणबीर सिंह खट्टड़ा दी रहनमाई हेठ काम कर रही है और CBI ने मोहाली अदालत दे विच
इस मामले नू मतलब उन्हें चुनौती देती हैगी है भी जो असी इन्वेस्टिगेशन कर रहे हैं तो पंजाब दे विच जिहड़ियां ये सिट हैगी है जिहड़ी ये नहीं काम कर सकती। हुण वेखण वाली गल ये हैगी है कि माननीय अदालत जिहड़ा इहदा फैसला की दिंदी हैगी है, क्योंकि जेकर सियासी तरीके नाल इहनू सोचा जाए तो उस वेले की सरकार ने सिट जिहड़ी बनाई सी रणबीर सिंह खट्टड़ा की अगवाई च बनाई सीगी, तां उस वेले अकाली भाजपा सरकार सीगी और हुण उस तो बाद जिहड़ी हुण जिहड़ी रीइनवेस्टिगेशन शुरू हुई हैगी है जां सिट कह रही है भी असीं उदों दा काम शुरू कीता होया असीं बंद नहीं कीता तां हुण कांग्रेस की सरकार हैगी है ते इहदे बारे हुण स्पष्टीकरण जिहड़ा हैगा इह पता नहीं हुण की आऊगा इहदा स्पष्टीकरण कि दोवां सरकारां दे विच इक सिट दा जिहड़ा इंचार्ज हैगा काम कर रहा हैगा, लेकिन उस सिट दे इंचार्ज रणबीर सिंह खट्टड़ा DIG ने स्पष्ट तौर पर क्लीयर किया हैगा कि मैं किसी सियासी दबाव दे हेठ काम नहीं कर रहा और हजे तक इहदे विच जो उन्होंने कहा भी किसी भी सियासी व्यक्ति की जां सियासी पोलिटिकल बंदे की किसी की भी शमूलीयत हजे सामने नहीं आई और मैं किसी सियासी दबाव दे हेठ काम नहीं कर रहा। मैं क्लीयर एंड फेयर जो श्री गुरु ग्रंथ साहब जी की बेअदबी हुई है उसके जिहड़े मुख दोषी हैगे आ उन्होंने फड़न दे विच मैं किसी दबाव हेठ काम नहीं करूंगा, मैं क्लीयर एंड फेयर काम करूंगा। ये तुसी बड़ा अच्छी इनफॉर्मेशन दिती है, उन्हां लोकां नूं भी पता चल गया होगा जिन्हां नूं इहदा थोड़ा जिहा पिछोकड़ नहीं सी पता। रणबीर सिंह खट्टड़ा दा कह के जिहड़े कह रहे कि दबाव हेठ मैं नहीं कर रहा, मगर ये उही बंदे ने जिन्हां दा पहले भी नाम आ चुका वे ते 3 साल का समा सिर्फ इन्हों की गिरफ्तारी विच रखन लई लग गया। ये किते ना किते हुण जिहड़ियां लोकां दी आवाज़ां आ रही हैं वो इहो आ रही हैं भी ये हुण जां ते कांग्रेस दे कहिण दे उत्ते कर रहे ने जां कोई ना कोई इन्हां दे उत्ते राजनीतिक दबाव, नहीं ते 3 साल दे समें दे विच कोई भी एक एक्टिविटी ना पैना ते 3 साल दे समें दे बाद एकदम ये जिहड़ी एक्टिविटी होनी ते इस समें जदों इन्हां ने इन्हां दा नाम लिता ते इहदे नाल दे नाल गुरमीत राम रहीम दा नाम भी विचे आ जाणा, किते ना किते ये जरूर लगदा वै कि जिहड़ी रणबीर सिंह खट्टड़ा दी ये अजकल दी कारवाई जिहड़ी पई है किसे ना किसे तरीके नाल राजनीतिक दबाव हेठ हैगी है, क्योंकि जी 2022 दे विच हुण चोणां नूं लै के थोड़ा ही समां रह गया वै ते ये सारी दी सारी जिहड़ी हुण 2022 दीआं चोणां उह किते ना किते इस बरगाड़ी कांड दे आस पास ही होणगीआं। ते जेकर हुण असीं अगली गल करिए ते उहदा वी तुहाडे कोल पंजाब दे लोकां दे विचार जानना चाहांगे, जिहड़ा कल दा इक नवां कल दा नहीं सॉरी मगरले 2-3 दिनां दा होया वै श्रोमणी अकाली दल दे उत्ते सुखदेव सिंह ढींडसा दा इक अपने आप नूं उसदा प्रधान कह देना, लोग किस तरीके नाल इस नूं लै रहे ने, क्योंकि श्रोमणी अकाली दल कदी अमृतसर ते श्रोमणी अकाली दल कदी 1920 इहो जिहीआं अगे वी कई पार्टियां आईआं वा ते उहनां दा बाद चों पता नहीं चल सकिआ भावें श्रोमणी अकाली दल टकसाली होवे ते हुण लोक इस नूं किस तरीके नाल देखदे पए ने। देखो लोकां दे विच जिहड़ा दल बन रहे हैगे आ नित नवें दल बन रहे हैगे आ कदे पहलां वी जदों श्रोमणी मैनूं तां इक गल दा हैरानगी आउंदी आ जिहड़ी लोकां दे विच वी गल हैगी है कि जदों तुसीं सत्ता दा राज भोग तुसीं माण लैंदे हो उस तो बाद तुसीं उहनां व्यक्तियां दे ही एंटी हो जांदे हो जिन्हां दे नाल तुसीं जप्पियां पाउंदे हो जिन्हां दे नाल तुसीं खाने पीने हो जिन्हां दा तुसीं उहनूं मंत्री बनाया उहनां ने तुहानूं केंद्र दे विच भेजिआ ਹੁਣ ਉਹ ਅੱਜ ਉਹ ਤੁਹਾਡੇ ਵਾਸਤੇ ਮਾੜੇ ਹੋ ਗਏ। ਦਲ ਬਣਨੇ ਵੱਖਰੀ ਚੀਜ਼ ਹੈਗੀ ਆ ਕਿਉਂਕਿ ਦਲ ਜਦੋਂ ਸਾਰੇ ਐਂਟੀ ਹੋ ਜਾਂਦੇ ਆ ਲੋਕ ਦਲ ਬਹੁਤ ਮੰਨਦੇ ਹੈਗੇ ਆ, ਹੁਣ ਤੱਕ ਦਲ ਬਣੇ ਵੀ ਬਹੁਤ ਹੈ ਪਾਰਟੀਆਂ ਤੋਂ ਵੱਖ ਬੰਦੇ ਹੁੰਦੇ ਵੀ ਬਹੁਤ ਆ ਲੇਕਿਨ ਸਕਸੈਸਫੁਲ ਅੱਜ ਤੱਕ ਕੋਈ ਨਹੀਂ ਹੋਇਆ। ਜਿੰਨੇ ਵੀ ਦਲ ਬਣੇ ਆ ਪਹਿਲਾਂ ਆਪਾਂ ਵੇਖਦੇ ਰਹੇ ਹਾਂ ਵੀ ਕਿੰਨੇ ਬੰਦੇ ਸ਼੍ਰੋਮਣੀ ਅਕਾਲੀ ਦਲ ਤੋਂ ਅਲੈਦਾ ਹੋਏ ਆ ਜਾਂ ਆਪਾਂ ਇਕੱਲੀ ਅਕਾਲੀ ਦਲ ਦੀ ਨਹੀਂ ਗੱਲ ਕਰ ਰਿਹਾ ਮੈਂ, ਜੇਕਰ ਆਪਾਂ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਤਾਂ ਉਹਦੇ ਵਿੱਚ ਵੀ ਕਈ ਬੰਦੇ ਵੱਖਰੇ ਹੋਏ ਹੈਗੇ ਆ, ਜੇਕਰ ਗੱਲ ਕਰੀਏ ਕਾਂਗਰਸ ਦੀ ਤੇ ਕਾਂਗਰਸ ਦੇ ਵਿੱਚ ਵੀ ਬਗਾਵਤ ਦੀ ਸੁਰਾਂ ਚਾਹੇ ਉਹ ਸੱਤਾ 'ਚ ਹੋਵੇ ਚਾਹੇ ਬਾਅਦ 'ਚ ਹੋਵੇ ਹੁੰਦੀਆਂ ਹੈਗੀਆਂ, ਪਰ ਉਹ ਕਿਸ ਤਰੀਕੇ ਨਾਲ ਉਹ ਸਕਸੈਸਫੁਲ ਹੁੰਦੇ ਆ ਅੱਜ ਤੱਕ ਮੈਨੂੰ ਤਾਂ ਸਾਹਮਣੇ ਕੁਛ ਦੇਖਣ ਨੂੰ ਨਹੀਂ ਮਿਲਿਆ ਇਹਨਾਂ ਦੇ, ਕਿਉਂਕਿ ਜਿਹੜਾ ਬੰਦਾ ਵੀ ਵਿਰੋਧ ਕਰਦਾ ਹੈਗਾ ਉਹਨੂੰ ਚਾਹੇ ਪਾਰਟੀ ਕੱਢੇ ਚਾਹੇ ਰੱਖੇ ਲੇਕਿਨ ਉਹਦੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੀ ਇਹ ਚੀਜ਼ ਪਾਰਟੀ ਵਾਸਤੇ, ਕਿਉਂਕਿ ਪਾਰਟੀ ਇੱਕ ਬਹੁਤ ਵੱਡੀ ਚੀਜ਼ ਹੈ, ਪਾਰਟੀ ਚਾਹੇ ਕਾਂਗਰਸ ਦੀ ਹੈ, ਪਾਰਟੀ ਚਾਹੇ ਆਪ ਦੀ ਹੈ, ਪਾਰਟੀ ਚਾਹੇ ਅਕਾਲੀ ਦਲ ਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹੈ, ਲੇਕਿਨ ਪਾਰਟੀ ਦਾ ਵਜੂਦ ਜਿਹੜਾ ਹੁੰਦਾ ਉਹ ਪਾਰਟੀ ਦਾ ਵਜੂਦ ਹੀ ਉਹ ਕੰਮ ਕਰਦਾ ਹੁੰਦਾ। ਜੇਕਰ ਗੱਲ ਕਰ ਲਈਏ ਕਿ ਅਸੀਂ 2-4 ਜਣੇ ਜਾਂ 10 ਜਣੇ ਜਾਂ 15 ਜਣੇ ਪਾਸੇ ਹੋ ਕੇ 2-4 ਜਣੇ ਆਪ ਚੋਂ ਲੈ ਲਾਂਗੇ 2-4 ਜਣੇ ਕਾਂਗਰਸ ਚੋਂ ਲੈ ਲਾਂਗੇ ਇੱਕ ਵੱਖਰੀ ਧਿਰ ਕਾਇਮ ਕਰ ਲਾਂਗੇ, ਤਾਂ ਮੇਰੇ ਹਿਸਾਬ ਨਾਲ ਹੁਣ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਜਦੋਂ ਤੱਕ ਮੈਂ ਇਸ ਫੀਲਡ ਦੇ ਵਿੱਚ ਆਇਆ ਤਾਂ ਮੈਂ ਕਿਸੇ ਨੂੰ ਕਾਮਯਾਬ ਹੁੰਦਿਆਂ ਨਹੀਂ ਦੇਖਿਆ। ਇਹ ਤੇ ਪੂਰੇ ਇੰਡੀਆ ਦਾ ਰਿਕਾਰਡ ਹੈਗਾ ਕਿ ਮੇਨ ਪਾਰਟੀ ਤੋਂ ਹਟ ਕੇ ਜਿੰਨੇ ਵੀ ਕਿਸੇ ਨੇ ਪਾਰਟੀ ਬਣਾਈ ਹੈ ਉਹ ਸ਼ਾਇਦ 1-2 MLA ਦੀਆਂ
ਟਿਕਟਾਂ ਤੇ ਭਾਵੇਂ ਹਾਸਲ ਕਰ ਸਕਦਾ ਹੋਵੇ, ਸੀਟਾਂ ਹਾਸਲ ਕਰ ਸਕਦਾ ਹੋਵੇ, ਮਗਰ ਉਹ ਪੂਰੀ ਸੱਤਾ ਦੇ ਉੱਤੇ ਰਾਜ ਕਦੀ ਨਹੀਂ ਉਸ ਨੂੰ ਮਿਲਿਆ। ਤੇ ਬਸ ਇਹਦੇ ਨਾਲ ਇੱਕ ਜ਼ਰੂਰ ਹੁੰਦਾ ਕਿ ਲੋਕ ਜਿਹੜੇ ਹੈਗੇ ਨੇ ਉਸ ਪ੍ਰਦੇਸ਼ ਦੇ ਉਸ ਰਾਜ ਦੇ ਭੰਬਲ ਭੂਸੇ 'ਚ ਜ਼ਰੂਰ ਪੈ ਜਾਂਦੇ। ਉੱਦਾਂ ਜੇਕਰ ਆਪਾਂ ਹੁਣ ਗੱਲ ਕਰੀਏ ਤੇ ਪੰਜਾਬ ਤੇ ਕੋਰੋਨਾ ਵਾਇਰਸ ਦੀ, ਤੇ ਕੋਰੋਨਾ ਵਾਇਰਸ ਦੀ ਕੀ ਸਥਿਤੀ ਹੈ ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ? ਦੇਖੋ, ਕੋਰੋਨਾ ਵਾਇਰਸ ਪੰਜਾਬ ਦੇ ਵਿੱਚ ਨਹੀਂ ਬਲਕਿ ਇੰਡੀਆ ਦੀ ਮੈਂ ਗੱਲ ਕਰਨ ਲੱਗਿਆ, ਬਹੁਤ ਜ਼ਿਆਦਾ ਪੈਰ ਪਸਾਰਦਾ ਜਾ ਰਿਹਾ ਹੈਗਾ। ਔਰ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁਣ ਸੀਨੀਅਰ ਆਫਿਸਰਾਂ ਨੂੰ ਕੋਰੋਨਾ ਹੋਣਾ ਸ਼ੁਰੂ ਹੋ ਗਿਆ ਹੈਗਾ, ਕਿਉਂਕਿ ਲੇਟੈਸਟ ਖ਼ਬਰ ਮੈਂ ਬ੍ਰੇਕਿੰਗ ਨਿਊਜ਼ ਦੇ ਰਿਹਾ ਤੁਹਾਨੂੰ, ਪੰਜਾਬ ਦੇ ਵਿੱਚ DC ਰੋਪੜ ਸੋਨਾਲੀ ਗਿਰੀ ਨੇ, ਉਹਨਾਂ ਨੂੰ ਕੋਰੋਨਾ ਪੋਜ਼ਿਟਿਵ ਆ ਗਿਆ ਹੈਗਾ। ਔਰ ਉਹਨਾਂ ਦਾ ਜਿਹੜਾ ਪਤੀ ਹੈਗਾ, ਉਹਨਾਂ ਦਾ ਨਾਮ ਹੈਗਾ ਵਿਪਲ ਉੱਜਲ ਜਿਹੜੇ ਹੈਗੇ ਨੇ, ਉਹ ਡਾਇਰੈਕਟਰ ਸੀਗੇ ਪੇਂਡੂ ਵਿਕਾਸ ਦੇ, ਉਹਨਾਂ ਦਾ ਵੀ ਕੋਰੋਨਾ ਪੋਜ਼ਿਟਿਵ ਆ ਗਿਆ ਹੈਗਾ। ਉਹ ਕੀ ਉਹਨਾਂ ਦੇ ਨਾਲ ਜਿਹੜੇ ਬੰਦੇ ਨੇ, ਕਿਉਂਕਿ ਕੱਲ ਹੀ ਉਹਨਾਂ ਨੇ ਇੱਕ ਜਿਹੜੇ ਉਹਨਾਂ ਦਾ ਡਿਪਾਰਟਮੈਂਟ ਹੈਗਾ, ਜਿਹੜੇ ਉਹਨਾਂ ਦੇ ਮੰਤਰੀ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਪੇਂਡੂ ਵਿਕਾਸ ਮੰਤਰੀ ਨੇ, ਕੱਲ ਹੀ ਉਹਨਾਂ ਨੇ ਉਹਨਾਂ ਨਾਲ ਮੀਟਿੰਗ ਲਈ ਸੀ। ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਅਫਸਰ ਹਾਜ਼ਰ ਸੀ, ਕਿੱਥੇ ਉਹਨਾਂ ਨੇ ਕਿਹੜੇ ਕਿਹੜੇ ਉੱਥੇ PN ਨੇ ਚਾਹ ਪਾਣੀ ਪਿਆਈ, ਜਾਂ ਕਲਰਕ ਕਿਹੜੇ ਸੀ, PA ਕਿਹੜੇ ਸੀ ਨਾਲ, ਕਿਹੜੀ ਕਿਹੜੀ ਗੱਡੀ 'ਚ ਗਏ ਹੋ, ਕਿਹੜੀ ਉੱਤਰੀ, ਹੁਣ ਸਾਰਿਆਂ ਦਾ ਜਿਹੜਾ ਟੈਸਟ ਵਗੈਰਾ ਹੋਊਗਾ। ਔਰ ਪੰਜਾਬ ਦੇ ਆਫਿਸਰਾਂ ਨੂੰ ਕੋਰੋਨਾ ਨੇ ਘੇਰਨਾ ਸ਼ੁਰੂ ਕਰ ਦਿੱਤਾ, ਬਹੁਤ ਚਿੰਤਾਜਨਕ ਖ਼ਬਰ ਹੈਗੀ ਆ, ਕਿਉਂਕਿ ਇਹਨਾਂ ਲੋਕਾਂ ਨੇ ਹੀ, ਇਹਨਾਂ ਆਫਿਸਰਾਂ ਨੇ ਹੀ ਕੰਟਰੋਲ ਕਰਨਾ ਪੰਜਾਬ ਨੂੰ, ਚੰਡੀਗੜ੍ਹ ਦੇ ਵਿੱਚ ਬੈਠ ਕੇ ਵੀ ਕੀ ਫੈਸਿਲਿਟੀ ਦੇਣੀ ਹੈ, ਕੀ ਮੈਡੀਕਲ ਸੁਵਿਧਾ ਦੇਣੀ ਹੈ ਪੰਜਾਬ ਦੇ ਵਿੱਚ, ਕੀ ਕਿੱਥੇ ਹੋ ਰਿਹਾ। ਲੇਕਿਨ ਜੇ ਹੀ ਇਹ ਜਿਹੜੇ ਆਫਿਸਰ ਹੈਗੇ ਆ, ਜੇ ਇਹ ਆਪ ਹੀ ਕੋਰੋਨਾ ਪੋਜ਼ਿਟਿਵ ਆਉਣੇ ਸ਼ੁਰੂ ਹੋ ਗਏ, ਜਾਂ ਇੱਥੇ ਫੈਲਾਅ ਬਣ ਗਿਆ ਚੰਡੀਗੜ੍ਹ ਦੇ ਵਿੱਚ, ਤਾਂ ਮੇਰਾ ਖਿਆਲ ਪੰਜਾਬ ਦੇ ਵਿੱਚ ਖਤਰੇ ਦੀ ਬਹੁਤ ਵੱਡੀ ਘੰਟੀ ਹੈ। ਤੇ ਅਮਨਦੀਪ ਲੱਕੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਪੰਜਾਬ ਦੇ ਅੱਜ ਦੇ ਹਾਲਾਤ ਤੋਂ ਲਾਈਵ ਹੋ ਕੇ ਰੂਬਰੂ ਹੋ ਕੇ ਇਸ ਦਾ ਜਾਣੂ ਕਰਵਾਉਣ ਦਾ, ਤੇ ਮੈਨੂੰ ਉਮੀਦ ਹੈ ਕਿ ਸਾਡੇ ਦਰਸ਼ਕਾਂ ਨੂੰ ਇਹ ਪ੍ਰੋਗਰਾਮ ਕਾਫੀ ਪਸੰਦ ਆਏਗਾ, ਤਾਂ ਜੋ ਪੰਜਾਬ ਜਿੰਨੇ ਵੀ ਲੋਕ ਦੁਨੀਆਂ 'ਚ ਬਾਹਰ ਵੱਸਦੇ ਨੇ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਧੜਕਣ ਹੁੰਦੀ ਹੈ ਉਹ ਪੰਜਾਬ ਦੇ ਨਾਲ ਹੀ ਧੜਕਦੀ ਰਹਿੰਦੀ ਹੈ, ਤੇ ਮੈਨੂੰ ਉਮੀਦ ਹੈ ਕਿ ਆਪਦੇ ਲੋਕ ਇਸ ਨੂੰ ਅੱਛਾ ਪਿਆਰ ਦੇਣਗੇ ਪੰਜਾਬ ਦੇ ਹਾਲਾਤ ਅਮਨਦੀਪ ਲੱਕੀ ਦੇ ਨਾਲ।